करता पुरख निर्भय निर्वैर अकाल मूरत अदुनी सैपन गुर प्रसाद दर्शन प्यासी दिन सरात चितवों अनदिन नीत खोल कपट गुरु मिलिया नानक हर संग मीत धन वाहेगुरु साहिब जीओ सतनाम श्री वाहे गुरु साहिब जीओ पैरों महला पहला सगली रैण सोबत गल फाही दिनस जंजाल गवाया खिन पल घड़ी नहीं प्रभ जानिया जिन्हें जगत उपाया सगली रैण सोबत गल फाही दिनस जंजाल गवाया खिन पल घड़ी नहीं प्रभ जानिया जिन्हें जगत उपाया मन रे क्यों छोटस दुख भारी क्या ले आवस क्या ले गावस राम जपो गुणकारी रहाओ उन्दो कावल मान मुख मत होची मन अंबे सिर पंदा काल बेकाल सदा सिर तेरे बिन नाम गल पंदा डगरी चाल नेत्र फुनंदले शब्द सुरत नहीं पाई शास्त्र वेद त्रै गुण है माया अंदलो धंद कमाई कोयो मूल लाभ कह पावस दुर्मत ज्ञान विहुणे शब्द विचार राम रस चखिया नानक साच पतीणे को मूल लाभ कह पावस गुरमत ज्ञान भी हुणे शब्द विचार राम रस चखिया नानक साच पतीणे वाहेगुरु जी का खालसा वाहेगुरु जी की फतेह जुगो जुग अटल जागत जोत श्री गुरु ग्रंथ साहिब जी दी निधी गोद विच जुड़ बैठे गुरु प्यार वालियो जो आप जी ने शब्द सरबण किया है यह मुबारक शब्द धन गुरु नानक देव पातशाह जी का उच्चारण किया होया भैरों राग दे अंदर गुरु ग्रंथ साहिब जी दे पवित्र अंक 1126 ते सुभायमान है जिसका रहाओ दा बंद आपां सारिआं रल के गाउणा है। रहाओ दे बंद अंदर मेरे मालक जी शब्द दा मुख भाव सानूं समझाणा करदे ने सो आओ सारे कृपा करो रहाओ दे बंद नूं गाउंदिआं होइआं ते नाल नाल अपनी सुरती विरती नूं उकागर करदिआं होइआं सारे साथ दो जी
मन रे क्यों छूट से दुख पारी, मन रे क्यों छूट से दुख पारी। मन रे क्यों छूट से दुख पारी, मन रे क्यों छूट से दुख पारी। क्या ले आवस क्या ले जावस, क्या ले आवस क्या ले जावस। राम जपो गुणकारी, राम जपो गुणकारी। राम जपो गुणकारी, राम जपो गुणकारी। मन रे क्यों छूटस दुख पारी, हे मन तू माया दे मोह दा दुख सहार रहा है। जे तू प्रभु सिमरन नहीं करदा ता इस दुख तो किवें खलासी पाएगा। ओ पलिया तू जदों संसार ते आया सी अपने नाल की लैके आया सी, तो की लैके इथों जाएगा। क्या ले आवस क्या ले जावस। राम जपो गुणकारी, तू की कर परमात्मा दा नाम जप, यही है तेरे आत्मक गुण पैदा करने वाला। मनुख दुख सहार रहा है क्यों, क्योंकि मनुख ने परमेश्वर नूं भुला दिता, परमेश्वर दे गुण नहीं गांदा। जदों इस दा जन्म होया घरदियां इन्ना लाड लड़ाया, इन्ना प्यार दिता, इन्ने चा घर च मनाए गए कि इहदी जो लिव परमेश्वर नाल जुड़ी हुई सी वह लिव टुट गई, तो मोह विच फस गया, माया दे जंजालां च उलझ गया। गुरु अमरदास महाराज जी इस दी इस हालत नूं बयान करदे ने, लिव छुड़की लगी तृष्णा माया अमर वरताया। ज्यों ज्यों वड्डा हुंदा गया त्यों त्यों माया दे विच फसदा गया। जेड़े स्वास मिले सी वाहिगुरु दा नाम जपण दे लई, उन्हां स्वासां दे नाल हुण मंग माया दी है। हर समय माया माया पुकारदा, हर हिला वरतदा माया कठी करन दे लई। किरत है, नौकरी है, कई होर व्यापार ने, पर फिर नाल ठगी है, बेईमानी है। हुण इह सारे तरीके वरतदा किसे तरह मेरे कोल माया आ जावे ते मैं माया नाल सहिब सुखी हो जावां। जदों ये माया कत्तर करदा करदा इहदी सोच विच माया आके बैठ जांदी है, फिर इहदी हालत की हुंदी है। गुरु साहिब बयान करदे ने, ये मायाधारी हो गया। मायाधारी अत अन्ना बोला, गुर शब्द ना सुनै बोर रोल कचोला। हुण गुरु की बाणी सोनी इन्हां कन्नां ने बंद कर दित्ती, सच सुनना बंद कर दिता। जदों सच सुनना बंद होया इहदी हालत की होई, ये दूजियां नाल धक्का करदा, दूजियां दे बच्चियां दे मूंह चों रोटी खो के फिर अपने बच्चियां दे मूंह च फंदा, दूजियां दे घर ढा के अपने महल उसारदा, दूजियां दे रोने चों अपना हासा भालदा। इस हालत नूं देख के
ਜਦੋਂ ਲੋਕੀ ਇਹਨੂੰ ਵੱਧ ਦੁਆਵਾਂ ਦੇਣ ਲੱਗ ਪਏ, ਵੱਧ ਅਸੀਸਾਂ ਦੇਣ ਲੱਗ ਪਏ, ਗੁਰੂ ਸਾਹਿਬ ਫਿਰ ਬਚਨ ਕਰ ਦਿੰਦੇ, ਹੋ ਭੁਲਿਆ ਲੈਂਦਾ ਵੱਧ ਦੁਆਏ ਤੂੰ, ਮਾਇਆ ਕਰੇ ਅਕਤ। ਤੂੰ ਇਹ ਵੀ ਭੁੱਲ ਗਿਆ ਕਿ ਮੈਂ ਸੰਸਾਰ ਤੇ ਲੈ ਕੇ ਕੀ ਆਇਆ ਸੀ, ਕਿਹੜੀ ਮਾਇਆ ਇਹ ਸੰਸਾਰ ਤੇ ਤੂੰ ਨਾਲ ਲੈ ਕੇ ਆਇਆ ਸੀ। ਇਹ ਵੀ ਚੇਤੇ ਨਾ ਰਿਹਾ ਕਿ ਮੈਂ ਜਦੋਂ ਇਹ ਸੰਸਾਰ ਤੋਂ ਜਾਵਾਂਗਾ ਤੇ ਮੇਰੇ ਨਾਲ ਕੀ ਜਾਏਗਾ। ਇੱਕ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਕਹਿੰਦੇ ਜਦੋਂ ਮਨੁੱਖ ਦਾ ਜਨਮ ਹੁੰਦਾ ਹੈ, ਪਹਿਲਾ ਕੱਪੜਾ ਜੋ ਮਨੁੱਖ ਦੇ ਪਹਿਨ ਆਇਆ ਜਾਂਦਾ ਹੈ ਉਹ ਲੰਗੋਟ ਹੁੰਦਾ ਹੈ ਤੇ ਉਹਦੇ ਜੇਬ ਨਹੀਂ ਹੁੰਦੀ। ਜਦੋਂ ਇਹਦਾ ਆਖਰੀ ਸਮਾਂ ਆਉਂਦਾ ਹੈ, ਆਖਰੀ ਕੱਪੜਾ ਜੋ ਇੱਥੇ ਪਾਇਆ ਜਾਣਾ ਚਿੱਟੇ ਰੰਗ ਦਾ ਕਫਨਵੇਂ ਰੂਪ ਦੇ ਵਿੱਚ, ਤੇ ਉਹਦੇ ਵੀ ਜੇਬ ਨਹੀਂ ਹੁੰਦੀ। ਤੇ ਮੇਰੇ ਮਾਲਕ ਜੀ ਨੂੰ ਸਮਝਾਉਂਦੇ ਨੇ, ਭਲਿਆ ਤੂੰ ਪਰਮੇਸ਼ਰ ਦਾ ਨਾਮ ਜਪ ਲੈ, ਤੂੰ ਸਿਮਰਨ ਕਰ ਲੈ। ਸਿਮਰਨ ਕੀ ਹੈ? ਸਿਮਰਨ ਤੋਂ ਭਾਵ ਹੈ ਯਾਦ। ਹੁਣ ਅਸੀਂ ਯਾਦ ਕਿਸਨੂੰ ਕਰ ਰਹੇ ਹਾਂ? ਵੇਖੋ, ਹਰ ਮਨੁੱਖ ਹਰ ਸਮੇਂ ਆਪਣੇ ਅੰਦਰ ਕਿਸੇ ਨਾ ਕਿਸੇ ਨੂੰ ਯਾਦ ਕਰਦਾ। ਜੇ ਤਾਂ ਯਾਦ ਪਰਿਵਾਰ ਦੀ ਹੈ, ਸਿਮਰਨ ਪਰਿਵਾਰ ਦਾ ਹੋ ਰਿਹਾ। ਜੇ ਯਾਦ ਸੰਸਾਰ ਦੀ ਹੈ, ਸਿਮਰਨ ਸੰਸਾਰ ਦਾ ਹੋ ਰਿਹਾ। ਜੇ ਹੰਕਾਰ ਦੀ ਹੈ ਤਾਂ ਹੰਕਾਰ ਦਾ ਸਿਮਰਨ ਕਿਹਦਾ ਨਹੀਂ ਹੋ ਰਿਹਾ? ਯਾਦ ਕੀ ਨਹੀਂ ਆ ਰਿਹਾ? ਯਾਦ ਨਿਰੰਕਾਰ ਨਹੀਂ ਆ ਰਿਹਾ। ਜਿਹਦੀ ਸਾਨੂੰ ਲੋੜ ਹੈ, ਸਿਮਰਨ ਦੀ ਸਾਨੂੰ ਲੋੜ ਹੈ। ਕਿਉਂ? ਕਿਉਂਕਿ ਅਸੀਂ ਵਿਛੜੇ ਹੋਏ ਹਾਂ, ਇਸੇ ਕਰਕੇ ਤੇ ਦੁੱਖ ਸਹਾਰ ਰਹੇ ਹਾਂ। ਪਰਮੇਸ਼ਰ ਇੱਕ ਅਥਾਹ ਸਮੁੰਦਰ ਦੀ ਨਿਆਈ ਹੈ, ਅਸੀਂ ਇੱਕ ਬੂੰਦ ਦੀ ਨਿਆਈ ਹੈ। ਮੰਨ ਲਓ ਇੱਕ ਨਦੀ ਚੱਲ ਰਹੀ ਹੈ ਜਿਹਦੇ ਵਿੱਚ ਬਹੁਤ ਸਵੱਛ ਜਲ ਹੈ, ਨੀਲੇ ਰੰਗ ਦਾ ਪਾਣੀ ਹੈ। ਕਿਤੇ ਛੱਲ ਦੇ ਰਾਹੀਂ ਉਹ ਪਾਣੀ ਉੱਥੋਂ ਬਾਹਰ ਚਲਿਆ ਜਾਵੇ ਤੇ ਉਹ ਪਾਣੀ ਦੀ ਹਾਲਤ ਕੀ ਹੁੰਦੀ ਹੈ? ਉਹ ਪਾਣੀ ਵਿੱਚੋਂ ਬਦਬੋ ਮਾਰਨ ਲੱਗ ਪੈਂਦੀ ਹੈ, ਸੜਿਆਂਦ ਮਾਰਨ ਲੱਗ ਪੈਂਦੀ ਹੈ, ਕਿਰਨ ਉਹਦੇ ਵਿੱਚ ਚੱਲ ਪੈਂਦੇ ਨੇ। ਉਹੀ ਹਾਲਤ ਅੱਜ ਸਾਡੀ ਹੋਈ ਹੈ ਜਦੋਂ ਅਸੀਂ ਪ੍ਰਭੂ ਦੇ ਨਾਮ ਤੋਂ ਵਿਛੜ ਗਏ। ਉਸ ਪਾਣੀ ਵਿੱਚ ਕੋਈ ਦਵਾਈ ਪਾ ਦੇਵੇ, ਕੀੜੇ ਮਾਰ ਦਵਾਈ ਪਾ ਦੇਵੇ, ਥੋੜ੍ਹੀ ਦੇਰ ਲਈ ਸਾਫ ਹੋ ਸਕਦਾ ਹੈ, ਪਰ ਜੇ ਕੋਈ ਉਦਮ ਕਰਕੇ ਉਸ ਗੰਦੇ ਹੋ ਚੁੱਕੇ ਪਾਣੀ ਨੂੰ ਕਿਸੇ ਬਰਤਨ ਵਿੱਚ ਪਾ ਕੇ ਫਿਰ ਵਗਦੀ ਹੋਈ ਨਦੀ ਵਿੱਚ ਪਾ ਦੇਵੇ ਤਾਂ ਉਸਾ ਹੀ ਉਹ ਪਵਿੱਤਰ ਜਲ ਹੋ ਜਾਏਗਾ ਜੈਸੇ ਪਹਿਲਾਂ ਸੀ। ਇਹੀ ਆਪਾਂ ਉਸ ਤੋਂ ਸੇਧ ਲੈਣੀ ਹੈ ਕਿ ਅਸੀਂ ਵੀ ਪਰਮੇਸ਼ਰ ਤੋਂ ਵਿਛੜੇ ਹੋਏ ਹਾਂ, ਅਸੀਂ ਪਰਮੇਸ਼ਰ ਦੀ ਯਾਦ ਵਿੱਚ ਜੁੜ ਕੇ ਉਹਦਾ ਸਿਮਰਨ ਕਰਕੇ ਉਹਦੇ ਗੁਣਾਂ ਨੂੰ ਗਾਉਂਦਿਆਂ ਹੋਇਆਂ ਵਿਕਾਰਾਂ ਤੋਂ ਬਚ ਕੇ ਉਹਦੇ ਵਿੱਚ ਸਮਾ ਜਾਣਾ। ਕਿਵੇਂ? ਸਿਮਰਨ ਕਰਕੇ। ਕਰਨਾ ਕਿਵੇਂ ਆ? ਬਿਲਕੁਲ ਸੌਖਾ ਰਾਹ ਦੱਸਿਆ ਮੇਰੇ ਮਾਲਕ ਨੇ, ਕਿਤੇ ਸਮਾਧੀਆਂ ਲਾਉਣ ਦਾ ਜਾਂ ਕਿਤੇ ਸਾਨੂੰ ਭਲਝਾਇਆ ਨਹੀਂ। ਗੁਰੂ ਸਾਹਿਬ ਕਹਿੰਦੇ ਉਠਤ ਬੈਠਤ ਸੋਤ ਧਿਆਈਐ ਮਾਰਗ ਚਲਤ ਹਰੇ ਹਰ ਗਾਈਐ। ਤੂੰ ਉੱਠਦਿਆਂ ਬੈਠਦਿਆਂ ਸੌਂਦਿਆਂ ਜਾਗਦਿਆਂ ਘਰ ਦੇ ਕੰਮ ਕਾਰ ਕਰਦਿਆਂ ਤੂੰ ਉਸ ਵਾਹਿਗੁਰੂ ਨੂੰ ਹਮੇਸ਼ਾ ਚੇਤੇ ਰੱਖ। ਭਗਤ ਨਾਮਦੇਵ ਜੀ ਤੇ ਭਗਤ ਤ੍ਰਿਲੋਚਨ ਦੀ ਆਪਸੀ ਵਾਰਤਾਲਾਪ ਨੂੰ ਭਗਤ ਕਬੀਰ ਜੀ ਨੇ ਬੜੇ ਸੋਹਣੇ ਸ਼ਬਦਾਂ ਵਿੱਚ ਬਿਆਨ ਕੀਤਾ। ਨਾਮਾ ਮਾਇਆ ਮੋਹਿਆ, ਕੌਣ ਕਹਿੰਦਾ? ਕਹਿ ਤ੍ਰਿਲੋਚਨ ਮੀਤ ਕਾਹੇ ਸ਼ੀਪੋ ਸ਼ਾਹਲੇ ਰਾਮ ਨਾ ਲਾਵੋ ਚੀਤ। ਨਾਮਦੇਵ ਜਵਾਬ ਦਿੰਦਾ, ਨਾਮਾ ਕਹਿ ਤ੍ਰਿਲੋਚਨ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਇਹ ਸਿੱਖੀ ਦਾ ਸਿਧਾਂਤ ਹੈ। ਨਾਮ ਜਪਣਾ ਕਿਵੇਂ ਹੈ? ਕੰਮ ਕਾਰ ਕਰਦਿਆਂ ਹੋਇਆਂ ਗ੍ਰਹਿਸਥ ਧਰਮ ਦੇ ਵਿੱਚ ਆਪਣੇ ਬੱਚਿਆਂ ਨੂੰ ਪਾਲਦਿਆਂ ਹੋਇਆਂ ਸਾਰੀਆਂ ਜ਼ਿੰਮੇਵਾਰੀਆਂ ਫਰਜ਼ ਨਿਭਾਉਂਦਿਆਂ ਹੋਇਆਂ ਅਸੀਂ ਵਾਹਿਗੁਰੂ ਦਾ ਸਿਮਰਨ ਕਰਦਾ ਕਰਨਾ। ਸੋ ਆਓ ਮੇਰੇ ਮਾਲਕ ਜੀ ਸਾਡੇ ਸਾਰਿਆਂ 'ਤੇ ਕਿਰਪਾ ਕਰਨ, ਗੁਰੂ ਸਾਹਿਬ ਦਾ ਜੋ ਸਿਧਾਂਤ ਹੈ ਉਹਨੂੰ ਅਪਣਾਉਂਦਿਆਂ ਹੋਇਆ
ਅਸੀਂ ਸਿਮਰਨ ਕਰਦਿਆਂ ਹੋਇਆਂ ਵਿਕਾਰਾਂ ਤੋਂ ਬਚ ਕੇ ਹੰਕਾਰ ਤੋਂ ਬਚ ਕੇ ਉਸ ਨਾਮ ਦੇ ਰਾਹੀਂ ਇਸ ਪਰਮੇਸ਼ਰ ਵਿੱਚ ਸਮਾ ਸਕੀਏ। ਗੁਰੂ ਸਾਹਿਬ ਇਸ ਸ਼ਬਦ ਦੇ ਵਿੱਚ ਜੋ ਸਾਨੂੰ ਸਮਝਾਉਣਾ ਕਰਦੇ ਨੇ ਪਹਿਲੇ ਬੰਦ ਵਿੱਚ ਮੇਰੇ ਮਾਲਕ ਜੀ ਕਿਰਪਾ ਕਰ ਰਹੇ ਨੇ। ਸਗਲੀ ਰਹਿਣ ਸੋਗਤ ਬਲ ਫਾਹੀ ਦਿਨ ਸੰਜਾਲ ਗਵਾਇਆ। ਹੇ ਭਾਈ ਸਾਰੀ ਰਾਤ ਤੂੰ ਵਿਕਾਰਾਂ ਵਿੱਚ ਗੁਜ਼ਾਰ ਦਿੰਦਾ, ਵਿਕਾਰਾਂ ਦੀ ਨੀਂਦ ਵਿੱਚ ਰਹਿਣਾ ਹੈ। ਇਹਨਾਂ ਵਿਕਾਰਾਂ ਤੋਂ ਪੈਦਾ ਹੋਏ ਸੰਸਕਾਰਾਂ ਦੀ ਫਾਹੀ ਤੇਰੇ ਗਲ ਵਿੱਚ ਪੈਂਦੀ ਜਾ ਰਹੀ ਹੈ। ਦਿਨ ਜੰਜਾਲ ਗਵਾਇਆ, ਸਾਰਾ ਦਿਨ ਮਾਇਆ ਕਮਾਣ ਦੇ ਧੰਦਿਆਂ ਵਿੱਚ ਗੁਜ਼ਾਰ ਦਿੱਤਾ। ਖਿੰਨ ਪਲ ਘੜੀ ਨਹੀਂ ਪ੍ਰਭ ਜਾਣਿਆ ਜਿਨਿਆ ਜਗ ਧੋ ਪਾਇਆ। ਇੱਕ ਖਿੰਨ, ਇੱਕ ਪਲ, ਇੱਕ ਘੜੀ ਲਈ ਵੀ ਤੂੰ ਉਸ ਪਰਮੇਸ਼ਰ ਨਾਲ ਸਾਂਝ ਨਹੀਂ ਪਾਈ ਜਿਹਨੇ ਇਹ ਸੰਸਾਰ ਪੈਦਾ ਕੀਤਾ, ਜਿਹਨੇ ਇਹ ਸੰਸਾਰ ਨੂੰ ਬਣਾਇਆ। ਦੂਜੇ ਬੰਦ ਵਿੱਚ ਮੇਰੇ ਮਾਲਕ ਜੀ ਕਿਰਪਾ ਕਰਦੇ ਨੇ। ਉਂਡੋ ਕਵਲ ਮਨਮੁਖ ਮਤ ਹੋਛੀ, ਆਪਣੇ ਮਗਰ ਦੇ ਪਿੱਛੇ ਤੁਰਨ ਕਰਕੇ ਇਹਦਾ ਹਿਰਦਾ ਕਵਲ ਪ੍ਰਭੂ ਦੀ ਯਾਦ ਵੱਲੋਂ ਉਲਟਿਆ ਪਿਆ। ਇਹਦੀ ਮਤ ਥੋੜ ਵੀਤੀ ਹੋਈ ਪਈ ਹੈ। ਮਨ ਅੰਧਾ ਸਿਰ ਧੰਦਾ, ਮਾਇਆ ਚ ਅੰਨੇ ਹੋਏ ਮਨ ਦੀ ਅਗਵਾਹੀ ਵਿੱਚ ਚੱਲ ਕਰਕੇ ਸਿਰ ਤੇ ਮਾਇਆ ਦੇ ਜੰਜਾਲਾਂ ਦੀ ਪੰਡ ਵੱਜੀ ਪਈ ਹੈ। ਕਾਲ ਬੇਕਾਲ ਸਦਾ ਸਿਰ ਤੇਰਾ, ਬਿਨ ਮਾਵੇ ਗਲ ਫੰਦਾ। ਜਨਮ ਮਰਨ ਦਾ ਗੇੜ ਸਦਾ ਇਹਦੇ ਸਿਰ ਤੇ ਟਿਕਿਆ ਹੋਇਆ। ਪਰਮੇਸ਼ਰ ਦਾ ਨਾਮ ਨਾ ਜਪਣ ਕਰਕੇ ਇਹਦੇ ਗਲ ਦੇ ਵਿੱਚ ਮੋਹ ਦੀ ਫਾਹੀ ਪਈ ਹੋਈ ਹੈ। ਡਾਗਰੀ ਚਾਲ ਨੇਤਰ ਫੁਨ ਅੰਧਲੇ, ਇਹਦੀ ਚਾਲ ਹੈਂਕੜ ਭਰੀ ਹੋਈ ਪਈ ਹੈ, ਆਕੜ ਆਕੜ ਕੇ ਤੁਰਦਾ ਹੈ, ਸੜਕ ਇਹਨੂੰ ਸੌੜੀ ਜਾਪਦੀ ਹੈ। ਇਹਦੇ ਨੇਤਰ ਵਿਕਾਰਾਂ ਵਿੱਚ ਅੰਨੇ ਹੋਏ ਪਏ ਨੇ, ਸੁੱਤੇ ਪਏ ਨੇ। ਸ਼ਬਦ ਸੁਰਤ ਨਹੀਂ ਭਾਈ, ਪ੍ਰਭੂ ਦੀ ਸਿਵਤ ਸਲਾਹ ਨਹੀਂ ਕੀਤੀ। ਸ਼ਾਸਤਰ ਵੇਦ ਤ੍ਰੈ ਗੁਣ ਹੈ ਮਾਇਆ, ਅੰਧਲੋ ਧੰਦ ਕਮਾਈ। ਵੇਦ ਸ਼ਾਸਤਰ ਪੜ੍ਹਦਾ ਹੈ ਪਰ ਤ੍ਰੈ ਗੁਣੀ ਮਾਇਆ ਵਿੱਚ ਵੀ ਫਸਿਆ। ਮਾਇਆ ਚ ਅੰਨੇ ਹੋਏ ਮਨੁੱਖ ਨੇ ਸਾਰਾ ਸਮਾਂ ਧੰਦਿਆਂ ਚ ਗੁਜ਼ਾਰ ਦਿੱਤਾ, ਤਾਂ ਕੀ ਹੋਇਆ? ਇਹਦਾ ਰਿਜ਼ਲਟ ਕੀ ਨਿਕਲਿਆ? ਖੋਇਓ ਮੂਲ ਲਾਭ ਕਹਿ ਪਾਵਸ, ਦੁਰਮਤ ਗਿਆਨ ਵਿਹੂਣੇ। ਗਿਆਨਹੀਣ ਮਨੁੱਖ ਨੇ ਭੈੜੀ ਮਤ ਦੇ ਮਗਰ ਲੱਗ ਕੇ ਆਪਣਾ ਮੂਲ ਹੀ ਗਵਾ ਲਿਆ। ਜੋ ਜੀਵਨ ਪਰਮੇਸ਼ਰ ਵੱਲੋਂ ਮਿਲਿਆ ਸੀ ਉਹ ਵੀ ਗਵਾ ਲਿਆ। ਸ਼ਬਦ ਵਿਚਾਰ ਰਾਮ ਰਸ ਚਾਖਿਆ, ਨਾਨਕ ਸਾਚ ਪਤੀਣੇ। ਜਿਨ੍ਹਾਂ ਮਨੁੱਖਾਂ ਨੇ ਪ੍ਰਭੂ ਦੇ ਨਾਮ ਵਿੱਚ ਸੁਰਤ ਜੋੜ ਕੇ ਪਰਮੇਸ਼ਰ ਦੇ ਨਾਮ ਦਾ ਰਸ ਚੱਖਿਆ ਉਹ ਸੱਚ ਵਿੱਚ ਪਤੀਜ ਗਏ, ਉਹਨਾਂ ਨੇ ਆਨੰਦਮਈ ਜੀਵਨ ਬਤੀਤ ਕੀਤਾ। ਆਓ ਗੁਰੂ ਪਿਆਰਿਓ, ਵਿਕਾਰਾਂ ਤੋਂ ਬਚ ਕੇ, ਮਾਇਆ ਮੋਹ ਦੇ ਚਿੱਕਰ ਤੋਂ ਬਚ ਕੇ, ਗੁਰੂ ਸਾਹਿਬ ਦੀ ਬਾਣੀ ਨੂੰ ਵਿਚਾਰ ਕੇ ਆਪਣੇ ਜੀਵਨ ਦੇ ਵਿੱਚ ਵਸਾ ਕੇ, ਜੋ ਗੁਰ ਕਹੇ ਸੋਈ ਭਲ ਮਾਨੋ, ਗੁਰੂ ਦੇ ਕਹੇ ਬਚਨਾਂ ਅਨੁਸਾਰ ਆਪਣੀ ਜ਼ਿੰਦਗੀ ਬਤੀਤ ਕਰੀਏ। ਹੋਈਆਂ ਭੁੱਲਾਂ ਦੀ ਖਿਮਾ, ਜੇ ਖਿਮਾ ਕਰਦੇ ਹੋ ਸਾਰੇ ਵੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।